ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੁਲਤਾਨਪੁਰ ਲੋਧੀ ਤੋਂ 15 ਕਿਲੋਮੀਟਰ ਦੂਰ ਬਾਹੋਪੁਰ ਪਿੰਡ ਵਿੱਚ ਪਹੁੰਚੇ ਹਾਂ, ਜਿੱਥੇ ਕਿ ਪਾਣੀ ਦਾ ਮੰਜ਼ਰ ਦੇਖ ਕੇ ਦਿਲ ਇੰਨਾ ਰੋਂਦਾ ਹੈ ਵੀ ਪੁੱਛੋ ਮਤ। ਬਹੁਤ ਹੀ ਜ਼ਿਆਦਾ ਲੋਕਾਂ ਦੇ ਜਿਹੜੇ ਘਰ ਨੇ ਉਹ ਢਹਿ ਚੁੱਕੇ ਨੇ ਤੇ ਲੋਕਾਂ ਦਾ ਬਹੁਤ ਬੁਰਾ ਹਾਲ ਆ। ਇਸ ਪਿੰਡ ਦੇ ਵਿੱਚ ਸਾਨੂੰ ਵੀ ਪਤਾ ਲੱਗਿਆ ਵੀ ਜਿਹੜੀ ਸਮੱਗਰੀ ਆ ਬਹੁਤ ਘੱਟ ਪਹੁੰਚੀ ਆ। ਸਾਡੇ ਵੱਲੋਂ ਨਿਸ਼ਕਾਮ ਕੀਰਤਨ ਸੇਵਾ ਸੁਸਾਇਟੀ ਵੱਲੋਂ ਇਹ ਉਪਰਾਲਾ ਕਰਕੇ ਆਹ ਵੀਰ ਸਾਨੂੰ ਬੇੜੀ ਦੇ ਵਿੱਚ ਇੱਥੇ ਤੱਕ ਲੈ ਕੇ ਆਇਆ, ਤਾਂ ਜੋ ਅਸੀਂ ਇਹ ਪਿੰਡ ਦੇ ਲੋਕਾਂ ਦੀ ਮਾੜੀ ਮੋਟੀ ਜਿੰਨੀ ਵੀ ਸਾਡੀ ਸ਼ਰਧਾ ਅਸੀਂ ਉਸ ਦੇ ਨਾਲ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।